ਤੁਸੀਂ ਬਣੇ ਹੋਏ ਹੋ ਟੀਵੀ ਐਨਆਰਆਈ ਸਪੋਰਟਸ ਦੇ ਨਾਲ ਤੇ ਮੈਂ ਹਾਂ ਇੰਦਰਜੀਤ ਸਿੰਘ ਚਾਹਲ। ਅੱਜ ਕਬੱਡੀ ਨਾਲ ਜੁੜੀ ਹੋਈ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਮਾਝੇ ਦੀ ਧਰਤੀ ਦੇ ਉੱਪਰ ਮਾਝਾ ਪੇਂਡੂ ਕਬੱਡੀ ਲੀਗ ਦਾ ਆਗਾਜ਼ ਹੋ ਗਿਆ ਹੈ। ਇਸ ਲੀਗ ਦੇ ਵਿੱਚ 11 ਕਬੱਡੀ ਕਲੱਬਾਂ ਭਾਗ ਲੈ ਰਹੀਆਂ ਨੇ ਤੇ 8 ਕਬੱਡੀ ਕਲੱਬਾਂ ਦੇ ਰੋਜ਼ਾਨਾ ਮੁਕਾਬਲੇ ਖੇਡੇ ਜਾਣਗੇ। ਹਰ ਸੰਡੇ ਇਸ ਕਬੱਡੀ ਲੀਗ ਦਾ ਇੱਕ ਟੂਰਨਾਮੈਂਟ ਹੋਵੇਗਾ। ਪਹਿਲੇ ਜਿਹੜੇ 11 ਟੂਰਨਾਮੈਂਟ ਖੇਡੇ ਜਾ ਰਹੇ ਨੇ, ਇਹ ਕਬੱਡੀ ਲੀਗ ਦੇ ਵਿੱਚ ਜਿਹੜੀਆਂ 11 ਖੇਡ ਕਲੱਬਾਂ ਭਾਗ ਲੈ ਰਹੀਆਂ ਨੇ ਉਹਨਾਂ ਟੀਮਾਂ ਦੀਆਂ, ਜਿੱਥੋਂ ਦੀਆਂ ਉਹ ਟੀਮਾਂ ਨੇ, ਜਿਹੜੇ ਪਿੰਡਾਂ ਦੀਆਂ ਉਹ ਟੀਮਾਂ ਨੇ, ਪਹਿਲੇ ਮੁਕਾਬਲੇ ਉੱਥੇ ਖੇਡੇ ਜਾਣੇ ਨੇ। 11 ਐਤਵਾਰ ਉੱਥੇ ਮੁਕਾਬਲੇ ਖੇਡੇ ਜਾਣੇ ਅਤੇ ਬਾਕੀ ਹੋਰਨਾਂ ਸਥਾਨਾਂ ਦੇ ਉੱਪਰ ਇਹ ਮੁਕਾਬਲੇ ਖੇਡੇ ਜਾਣੇ ਨੇ। ਖਾਸ ਗੱਲ ਇਸ ਮਾਝਾ ਪੇਂਡੂ ਕਬੱਡੀ ਲੀਗ ਦੀ ਹੈ ਕਿ ਇਸ ਲੀਗ ਦੇ ਵਿੱਚ 21 ਸਾਲ ਤੋਂ ਹੇਠਾਂ ਦੇ ਜਿਹੜੇ ਕਬੱਡੀ ਖਿਡਾਰੀ ਆ ਉਹ ਖਿਡਾਰੀ ਭਾਗ ਲੈ ਸਕਦੇ ਨੇ ਅਤੇ ਜਿਹੜੇ ਸਾਰੇ ਖਿਡਾਰੀ ਆ ਉਹ ਮਾਝੇ ਦੇ ਹੀ ਹੋਣੇ ਚਾਹੀਦੇ ਨੇ ਅਤੇ ਮੁਕਾਬਲੇ ਵੀ ਮਾਝੇ ਦੀ ਧਰਤੀ ਦੇ ਉੱਪਰ ਖੇਡੇ ਜਾਣਗੇ। ਖਾਸ ਗੱਲ ਇਸ ਕਬੱਡੀ ਲੀਗ ਦੇ ਵਿੱਚ ਇਹ ਵੀ ਰੱਖੀ ਗਈ ਹੈ ਕਿ ਅੰਡਰ 21 ਸਾਲ ਦੇ ਜਿਹੜੇ ਮੁਕਾਬਲੇ ਹੋਣੇ ਨੇ ਪਰ 4 ਖਿਡਾਰੀ ਇਸ ਤਰ੍ਹਾਂ ਦੇ ਇਸ ਇੱਕ ਟੀਮ ਦੇ ਵਿੱਚ ਭਾਗ ਲੈ ਸਕਦੇ ਨੇ, ਜਿਨ੍ਹਾਂ ਦੇ ਵਿੱਚ 2 ਰੇਡਰ ਅਤੇ 2 ਜਾਫੀ ਹੋ ਸਕਦੇ ਨੇ। ਉਹ 21 ਸਾਲ ਤੋਂ ਉੱਪਰ ਦੇ ਖਿਡਾਰੀ ਹੋ ਸਕਦੇ ਨੇ ਪਰ ਸ਼ਰਤ ਉੱਥੇ ਇਹ ਰੱਖੀ ਗਈ ਹੈ ਕਿ ਉਹ ਖਿਡਾਰੀ ਕਿਸੇ ਵੀ ਪੱਧਰ ਦਾ ਕੋਈ ਅੰਤਰਰਾਸ਼ਟਰੀ ਮੁਕਾਬਲਾ ਨਾ ਖੇਡੇ ਹੋਣ। ਭਾਵ ਓਪਨ ਦੇ ਖਿਡਾਰੀ ਭਾਗ ਲੈ ਸਕਦੇ ਨੇ ਪਰ ਅੰਤਰਰਾਸ਼ਟਰੀ ਪੱਧਰ ਦੇ ਨਾਮ ਨਾ ਖੱਟਣ ਵਾਲੇ ਜਾਂ ਅੰਤਰਰਾਸ਼ਟਰੀ ਪੱਧਰ ਦੇ ਜਾਂ ਸਟਾਰ ਖਿਡਾਰੀ ਇਸ ਲੀਗ ਦਾ ਹਿੱਸਾ ਨਹੀਂ ਬਣ ਸਕਦੇ। ਅਤੇ ਇੱਕ ਵਿਲੱਖਣ ਤਰ੍ਹਾਂ ਦੀ ਕਬੱਡੀ ਲੀਗ ਦੀ ਮਾਝੇ ਦੀ ਧਰਤੀ ਤੋਂ ਸ਼ੁਰੂਆਤ ਕੀਤੀ ਗਈ ਹੈ, ਜਿਸ ਦਾ ਆਗਾਜ਼ ਹੋ ਚੁੱਕਾ ਹੈ। ਪਹਿਲੇ ਦਿਨ ਇਸ ਦਾ ਪਹਿਲਾ ਜਿਹੜਾ ਟੂਰਨਾਮੈਂਟ ਖੇਡਿਆ ਗਿਆ, ਮਾਝੇ ਦੀ ਧਰਤੀ ਦੇ ਉੱਪਰ ਹੀ ਜਿਹੜਾ ਇਹ ਟੂਰਨਾਮੈਂਟ ਖੇਡਿਆ ਗਿਆ। ਉਹ ਇਸ ਟੂਰਨਾਮੈਂਟ ਦੇ ਵਿੱਚ ਬਹੁਤ ਹੀ ਜ਼ਬਰਦਸਤ ਮੁਕਾਬਲੇ ਨੂੰ ਮਿਲੇ ਨੇ ਔਰ ਪਹਿਲੇ ਹੀ ਦਿਨ ਅੰਡਰ 21 ਦੇ ਖਿਡਾਰੀਆਂ ਨੇ ਸ਼ਾਨਦਾਰ ਮੁਕਾਬਲੇ ਕੀਤੇ, ਸ਼ਾਨਦਾਰ ਖੇਡ ਦਾ ਆਗਾਜ਼ ਕੀਤਾ। ਤੋ ਇਸ ਲੀਗ ਦਾ ਜਿਹੜਾ ਪਹਿਲਾ ਟੂਰਨਾਮੈਂਟ ਰਾਮਪੁਰ ਝੀਤੇ ਅੰਮ੍ਰਿਤਸਰ ਦਾ ਇਹ ਪਿੰਡ ਆ ਉੱਥੇ ਖੇਡਿਆ ਗਿਆ ਅਤੇ ਪਹਿਲੇ ਦਿਨ ਹੀ ਜਿਹੜੇ ਫਸਵੇਂ ਮੁਕਾਬਲੇ ਖੇਡੇ ਗਏ, 8 ਟੀਮਾਂ ਨੇ ਭਾਗ ਲਿਆ। ਦੇਰ ਰਾਤ ਤੱਕ ਇਹ ਮੁਕਾਬਲੇ ਖੇਡੇ ਗਏ ਔਰ ਜ਼ਬਰਦਸਤ ਕਬੱਡੀ ਦਾ ਜਿਹੜਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਇੱਕ ਪਾਸੇ ਖਡੂਰ ਸਾਹਿਬ ਦੀ ਟੀਮ ਸੀ ਅਤੇ ਦੂਜੇ ਪਾਸੇ ਬਾਬਾ ਕਾਲਾ ਮਿਹਰ ਸਪੋਰਟਸ ਕਲੱਬ ਦੀ ਟੀਮ ਸੀ। ਦੋਹਾਂ ਹੀ ਟੀਮਾਂ ਵਿਚਕਾਰ ਜ਼ਬਰਦਸਤ ਖੇਡ ਦੇਖਣ ਨੂੰ ਮਿਲੀ ਔਰ ਅੱਧੇ ਜਿਹੜੇ 1.5 ਅੰਕ ਦੇ ਫਰਕ ਦੇ ਨਾਲ ਇਸ ਮੈਚ ਦੇ ਵਿੱਚ ਜਿੱਤ ਹਾਰ ਦਾ ਫੈਸਲਾ ਹੋਇਆ ਅਤੇ ਬਹੁਤ ਹੀ ਰੌਚਕ ਮੁਕਾਬਲੇ ਪੇਂਡੂ ਮਾਝਾ ਕਬੱਡੀ ਲੀਗ ਦੇ ਸ਼ੁਰੂ ਹੋ ਚੁੱਕੇ ਨੇ। ਇਸ ਲੀਗ ਦਾ ਸ਼ਾਨਦਾਰ ਜਿਹੜਾ ਆਗਾਜ਼ ਹੋ ਚੁੱਕਾ ਹੈ ਅਤੇ ਉਮੀਦ ਕੀਤੀ ਜਾ ਸਕਦੀ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਦੁਆਬਾ ਅਤੇ ਮਾਲਵਾ ਖੇਤਰ ਵਿੱਚ ਜਾਂ ਹਰਿਆਣੇ ਦੇ ਵਿੱਚ ਵੀ ਇਸ ਤਰ੍ਹਾਂ ਦੀ ਕਬੱਡੀ ਲੀਗ ਦਾ ਆਗਾਜ਼ ਹੋ ਚੁੱਕਾ ਹੋ ਸਕਦਾ ਹੈ ਅਤੇ ਪਰ ਜਿਹੜੀ ਪਹਿਲਕਦਮੀ ਹੈ ਉਹ ਮਾਝੇ ਦੀ ਧਰਤੀ ਤੋਂ ਸਾਹਮਣੇ ਆਈ ਹੈ ਅਤੇ ਕਬੱਡੀ ਲਈ ਇੱਕ ਚੰਗੀ ਖਬਰ ਸਾਹਮਣੇ ਆਈ ਹੈ ਕਿ ਅੰਡਰ 21 ਦੇ ਜਿਹੜੇ ਮੁਕਾਬਲੇ ਸ਼ੁਰੂ ਹੋ ਚੁੱਕੇ ਨੇ। ਮਾਝੇ ਦੀ ਧਰਤੀ ਦੇ ਉੱਪਰ ਪਹਿਲੇ ਟੂਰਨਾਮੈਂਟ ਦਾ ਆਗਾਜ਼ ਹੋ ਚੁੱਕਾ ਹੈ। ਅੰਮ੍ਰਿਤਸਰ ਦੀ ਧਰਤੀ ਤੋਂ ਰਾਮਪੁਰ ਝੀਤੇ ਪਿੰਡ ਤੋਂ ਇਸ ਲੀਗ ਦਾ ਆਗਾਜ਼ ਹੋਇਆ, ਪਹਿਲਾ ਟੂਰਨਾਮੈਂਟ ਖੇਡਿਆ ਗਿਆ। ਹਰ ਐਤਵਾਰ ਜਿਹੜਾ ਇੱਕ ਟੂਰਨਾਮੈਂਟ ਖੇਡਿਆ ਜਾਵੇਗਾ ਅਤੇ ਉਸ ਤੋਂ ਇਲਾਵਾ ਹੋਰਨਾਂ ਦਿਨਾਂ ਦੇ ਵਿੱਚ ਵੀ ਜਿਹੜੇ ਕਬੱਡੀ ਦੇ ਮੁਕਾਬਲੇ ਖੇਡੇ ਜਾਣਗੇ ਕਿਉਂਕਿ ਮਾਝੇ ਦੇ ਵਿੱਚ ਹੁਣ ਲਗਾਤਾਰ ਕਬੱਡੀ ਦੇ ਮੁਕਾਬਲੇ ਹੋਣੇ ਸ਼ੁਰੂ ਹੋ ਚੁੱਕੇ ਨੇ। ਸ਼ੋ ਮੈਚ ਇੱਥੇ ਲਗਾਤਾਰ ਹੋ ਰਹੇ ਨੇ, ਸ਼ਾਮ ਸਮੇਂ ਕਬੱਡੀ ਦੇ 1 ਜਾਂ 2 ਸ਼ੋ ਮੈਚ ਹੁੰਦੇ ਨੇ ਕਿਉਂਕਿ ਜਿਹੜੀ ਮਾਝੇ ਦੀ ਧਰਤੀ ਹੈ ਉਹ ਧਾਰਮਿਕ ਦੇ ਨਾਲ ਜੁੜੀ ਹੋਈ ਧਰਤੀ ਹੈ। ਧਾਰਮਿਕ ਸਥਾਨ ਬਹੁਤ ਜ਼ਿਆਦਾ ਨੇ ਮਾਝੇ ਦੀ ਧਰਤੀ ਦੇ ਉੱਪਰ ਅਤੇ ਇਹਨਾਂ ਧਾਰਮਿਕ ਸਥਾਨਾਂ ਦੇ ਉੱਪਰ ਲਗਾਤਾਰ ਜਿਹੜੇ ਖੇਡ ਮੇਲੇ ਕਰਵਾਏ ਜਾਂਦੇ ਨੇ। ਸਵੇਰ ਸਮੇਂ ਧਾਰਮਿਕ ਸਮਾਗਮ ਹੁੰਦਾ ਹੈ, ਜੋੜ ਮੇਲਾ ਚੱਲਦਾ ਹੈ ਅਤੇ ਸ਼ਾਮ ਸਮੇਂ ਉਸੇ ਸਥਾਨ ਦੇ ਉੱਪਰ ਸੰਤਾਂ ਮਹਾਂਪੁਰਸ਼ਾਂ ਦੀ ਗੁਰੂਆਂ ਪੀਰਾਂ ਦੀ ਯਾਦ ਦੇ ਵਿੱਚ ਕਬੱਡੀ ਟੂਰਨਾਮੈਂਟ ਹੁੰਦਾ। ਮਾਪ ਕਿ ਕਬੱਡੀ ਦਾ 1 ਜਾਂ 2 ਸ਼ੋ ਮੈਚ ਕਰਵਾਇਆ ਜਾਂਦਾ। ਹੁਣ ਆਪਾਂ ਗੱਲ ਕਰ ਰਹੇ ਸੀ ਪੇਂਡੂ ਕਬੱਡੀ ਲੀਗ ਮਾਝੇ ਦੇ ਵਿੱਚ ਜਿਹੜੀ ਕਰਵਾਈ ਜਾ ਰਹੀ ਹੈ ਉਸ ਦੀ ਅੰਡਰ 21 ਦੇ ਮੁਕਾਬਲੇ ਸ਼ੁਰੂ ਹੋ ਚੁੱਕੇ ਨੇ। ਕਿਹੜੀਆਂ ਕਿਹੜੀਆਂ ਟੀਮਾਂ ਇਸ ਲੀਗ ਦੇ ਵਿੱਚ ਭਾਗ ਲੈ ਰਹੀਆਂ ਨੇ, ਪਹਿਲੇ ਟੂਰਨਾਮੈਂਟ ਦੇ ਵਿੱਚ ਕੀ ਕੁਝ ਖਾਸ ਰਿਹਾ, ਕਿਹੜੀ ਟੀਮ ਨੇ ਕਿਸ ਟੀਮ ਨੂੰ ਹਰਾਇਆ, ਕੌਣ ਖਿਡਾਰੀ ਬੈਸਟ ਨਿਕਲਿਆ, ਉਹ ਦੇਖਦੇ ਹਾਂ ਰਿਪੋਰਟ। ਪਿੰਡ ਰਾਮਪੁਰ ਝੀਤੇ ਅੰਮ੍ਰਿਤਸਰ ਵਿਖੇ ਮਾਝਾ ਪੇਂਡੂ ਲੀਗ ਕਬੱਡੀ ਦਾ ਸ਼ਾਨਦਾਰ ਆਗਾਜ਼ ਹੋ ਗਿਆ।
पहले दिन होए मुकाबलों में बाबा काला मेहर स्पोर्ट्स क्लब जलूपुर खेड़ा, बाबा भूरेवाला कबड्डी क्लब रामपुर झीते, बाबा बलविंदर सिंह कबड्डी क्लब खडूर साहब, सुखमन कबड्डी क्लब चोला साहब, बाबा सधाणा कबड्डी क्लब कोहाला, श्री गुरु अंगद देव जी स्पोर्ट्स क्लब खडूर साहब, वाहेगुरु कबड्डी क्लब राजा साहब गुरदासपुर, बाबा पाला सिंह स्पोर्ट्स क्लब यूएसए दीआं टीमां ने भाग लिया। पहले दिन होए मुकाबलों में अंडर 21 दे खिडारियों ने शानदार खेड का प्रदर्शन किया। पहले टूर्नामेंट में बाबा काला मेहर स्पोर्ट्स क्लब जलूपुर खेड़ा और बाबा बलविंदर सिंह कबड्डी क्लब खडूर साहब दीआं टीमां आमो सामने हुई। इस मुकाबले में जलूपुर खेड़ा की टीम ने 23 के मुकाबले 21 अंक के फर्क के नाल यह मुकाबला जित लिया। मुकाबले में अजय कालवा बेस्ट रेडर और हैपो नागो के बेस्ट जाफी रेडर ऐलाने गए। इस लीग के सफलता वास्ते मखण संधु, अर्श चोला, रेशम जामा राय, अमन खड़चिया, पम्मा नमाजीपुर वर्गे खिडारियां अहम रोल अदा करे ने। इस तरह ही असी तुहानू खेड जगत नाल जुड़ी हर जानकारी देंदे रहांगे। तुसी साडे यूट्यूब चैनल नू सबसक्राइब जरूर कर लवो अते नाल ही नाल बैल आइकॉन भी दबा दिओ जो आने वाली हर वीडियो तुहाडे तक सब तो पहला पहुँच सके।